نحمده ونصلي على رسوله الكريم اما بعد فاعوذ بالله من الشيطان الرجيم بسم الله الرحمن الرحيم كل نفس ذائقه الموت ان الله وملائكته يصلون على النبي يا ايها الذين امنوا صلوا عليه وسلموا تسليما الصلاه والسلام عليك يا رسول الله وعلى اليك وصحابك يا حبيب الله میرے نہایت ہی واجب الاحترام بزرگو دوستو خصوصا مشائخ اعظم قرآ حضرات میرے بزرگ میرے اسلامی بھائی سب نو میرے دل دی اتھا گہرائیاں وچوں السلام علیکم وقت دی قلت دے پیش نظر ਮੈਂ ਚੰਦ ਮਿੰਟ ਦੀ ਹਾਜ਼ਰੀ ਤੁਹਾਡੀ ਸਮਾਤਾਂ ਦੀ ਨਜ਼ਰ ਕਰਾਂਗਾ ਥੋੜ੍ਹੇ ਜਿਹੇ ਟਾਈਮ 'ਚ ਮੈਂ ਕੋਸ਼ਿਸ਼ ਕਰਨਾ ਕਿ ਮੈਂ ਆਪਣੀ ਹਾਜ਼ਰੀ ਲਗਵਾਵਾਂ ਕੁੱਲੂ ਨਫਸ ਨੂੰ ਜ਼ਾਇਕਾ ਤੁਲ ਮੌਤ ਹਰ ਨਫਸ ਕੋ ਮੌਤ ਕਾ ਜ਼ਾਇਕਾ ਚੱਖਣਾ ਹੈ ਬਚਪਨ ਤੋਂ ਲੱਗ ਕੇ ਅੱਜ ਦੇ ਦਿਨ ਤੱਕ ਅਸੀਂ ਸੁਣਦੇ ਪੜ੍ਹਦੇ ਆ ਰਹੇ ਹਾਂ ਇਸ ਬਾਤ ਦੇ ਅੰਦਰ ਕੋਈ ਸ਼ੱਕ ਨਹੀਂ ਹਰ ਨਫਸ ਕੋ ਮੌਤ ਕਾ ਜ਼ਾਇਕਾ ਚੱਖਣਾ ਹੈ ਲਫਜ਼ੀ ਤਰਜਮੇ 'ਤੇ ਜ਼ਰਾ ਪੂਰੀ ਗੌਰ ਕਰੀਏ ਤਾਂ ਫਿਰ ਇਹ ਸਮਝ ਆਉਂਦੀ ਹੈ ਚੰਦ ਮਿੰਟਾਂ ਤੋਂ ਬਾਅਦ ਜਾਂ ਘੰਟੇ ਦੋ ਘੰਟੇ ਤੋਂ ਬਾਅਦ ਅਸੀਂ ਤਬਰਕਾਤ ਚੱਖਾਂਗੇ ਤਬਰਕਾਤ ਚੱਖਣ ਦੇ ਨਾਲ ਅਸੀਂ ਤਾਂ ਉਸੇ ਤਰ੍ਹਾਂ ਹੀ ਚੱਲਦੇ ਫਿਰਦੇ ਰਹਾਂਗੇ ਤਬਰਕਾਤ ਖਤਮ ਹੋ ਜਾਣਗੇ ਕੁੱਲੂ ਨਫਸ ਨੂੰ ਜ਼ਾਇਕਾ ਤੁਲ ਮੌਤ ਹਰ ਨਫਸ ਕੋ ਮੌਤ ਕਾ ਜ਼ਾਇਕਾ ਚੱਖਣਾ ਹੈ ਅਸੀਂ ਨਫਸ ਹਾਂ ਅਸਾਂ ਮੌਤ ਨੂੰ ਚੱਖਣਾ ਹੈ ਜਿਹੜੀ ਚੱਖੀ ਜਾਣ ਵਾਲੀ ਚੀਜ਼ ਹੈ ਹਮੇਸ਼ਾ ਉਹ ਖਤਮ ਹੁੰਦੀ ਹੈ ਚੱਖਣ ਵਾਲੇ ਖਤਮ ਨਹੀਂ ਹੁੰਦੇ ਜਿਹੜੀ ਚੀਜ਼ ਚੱਖੀ ਜਾਵੇ ਉਹ ਖਤਮ ਹੁੰਦੀ ਹੈ ਯਾਨੀ ਮੌਤ ਨੂੰ ਅਸਾਂ ਚੱਖਿਆ ਹੈ ਮੌਤ ਖਤਮ ਹੋਈ ਹੈ ਫਿਰ ਮਾਮਲਾ ਅਸਲ ਕੀ ਹੈ ਚਾਰ ਚੀਜ਼ ਦਾ ਇਨਸਾਨ ਬਣਿਆ ਅੱਗ ਮੱਟੀ ਹਵਾ ਪਾਣੀ ਦਾ ਚਾਰਾਂ ਘਰਾਂ 'ਚ ਆਇਆ ਪਹਿਲਾ ਘਰ ਮਾਂ ਦਾ ਪੇੜ ਦੂਸਰਾ ਦੁਨੀਆ ਤੀਸਰਾ ਕਬਰ ਚੌਥਾ ਜੰਨਤ ਜਾਂ ਦੋਜ਼ਖ ਬਾਤ ਤਵੀਲ ਹੋ ਜਾਏਗੀ ਖੁਲਾਸਾ ਬੜਾ ਖੁੱਲ੍ਹਾ ਮੈਂ ਚੰਦ ਮਿੰਟਾਂ 'ਚ ਆਪਣੀ ਬਾਤ ਨੂੰ ਬਸ ਮੁਕੰਮਲ ਕਰਨਾ ਚਾਹ ਰਿਹਾ ਸੀ ਦੋਸਤੋ ਚਾਰ ਹੀ ਕਿਤਾਬਾਂ ਇਸ ਇਨਸਾਨ ਦੇ ਉੱਤੇ ਇਲਹਾਮੀ ਆਈਆਂ ਕੁਰਾਨ ਜ਼ਬੂਰ ਤੌਰਾਤ ਅੰਜੀਲ ਚਾਰਾਂ ਤਰਫਾਂ 'ਚ ਇਹ ਬੰਦਾ ਆਇਆ ਮਸ਼ਰਕ ਮਗਰਬ ਸ਼ਮਾਲ ਜਨੂਬ ਚਾਰ ਹੀ ਇਬਾਦਤ ਵਾਲੇ ਗਰੋਹ ਨਬੀਆਂ ਦਾ ਗਰੋਹ ਸਾਦਕੀਨਾਂ ਦਾ ਗਰੋਹ ਸ਼ੁਹਾਦਾਵਾਂ ਦਾ ਗਰੋਹ ਸਾਲਹੀਨਾਂ ਦਾ ਗਰੋਹ ਲਫਜ਼ ਚਾਰ ਦੀ ਅਹਿਮੀਅਤ 'ਤੇ ਗੌਰ ਕਰੀਏ ਬਾਤ ਲੰਬੀ ਹੋ ਜਾਏਗੀ ਮੁਕਸਰ ਬਾਤ ਇਹ ਹੈ ਕਿ ਫਿਰ ਮਾਮਲਾ ਅਸਲ ਕੀ ਹੈ ਇਹ ਬੰਦਾ ਉਦੋਂ ਵੀ ਜ਼ਿੰਦਾ ਸੀ ਜਦੋਂ ਮਾਂ ਦੇ ਪੇਟ ਦੇ ਅੰਦਰ ਸੀ ਇਹ ਦੋ ਨੰਬਰ ਘਰ ਦੇ ਅੰਦਰ ਵੀ ਅਸੀਂ ਜ਼ਿੰਦਾ ਵਾਂ ਅੱਗੇ ਘਰ ਨੰਬਰ 3 ਨੇ ਕਬਰ ਉੱਥੇ ਵੀ ਜਿਹੜੇ ਸਵਾਲੋ ਜਵਾਬ ਦਾ ਮਾਮਲਾ ਹੈ ਉਹ ਅਗਰ ਕਬਰ 'ਚ ਜਾਣ ਵਾਲਾ ਮਰ ਹੀ ਗਿਆ ਤਾਂ ਸਵਾਲੋ ਜਵਾਬ ਕੌਣ ਦੇਵੇਗਾ ਸਵਾਲੋ ਜਵਾਬ ਦਾ ਮਤਲਬ ਸਵਾਲਾਂ ਦਾ ਜਵਾਬ ਕੌਣ ਦੇਵੇਗਾ ਉੱਥੇ ਮਰ ਰੱਬੋ ਕਾ ਮਨ ਨਬੀਓ ਕਾ ਮਨ ਦੀਨੋ ਕਾ ਮਾਮਲਾ ਅਸਲ ਅਗਰ ਐਸਾ ਹੈ ਨਾ ਕਿ ਉੱਥੇ ਕੋ ਸਵਾਲਾਂ ਦਾ ਜਵਾਬ ਦੇਣ ਬੈਠਾ ਦਾ ਅਤੇ ਸਵਾਲ ਸੁਣਨ ਵਾਸਤੇ ਸਮਝਣ ਵਾਸਤੇ ਜਵਾਬ ਦੇਣ ਵਾਸਤੇ ਉੱਥੇ ਤਾਕਤ ਦਾ ਹੋਣਾ ਜ਼ਰੂਰੀ ਹੈ ਜ਼ਿੰਦਾ ਦਾ ਹੋਣਾ ਜ਼ਰੂਰੀ ਹੈ ਫਿਰ ਅਸਲਾਮ ਅਲੈਕੁਮ ਯਾ ਅਹਲ ਕਬੂਰ ਅਸੀਂ ਕਹਿੰਦੇ ਹਾਂ ਕਬਰਸਤਾਨ ਦੇ ਵਿੱਚ ਜਾ ਕੇ ਪਿਆਰੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਫਰਮਾਨ ਦੇ ਮੁਤਾਬਕ ਕਬਰਾਂ ਵਾਲਿਆਂ ਨਾਲ ਸਲਾਮ ਅਲੈਕੁਮ ਲਿਆ ਕਰੋ ਬਈ ਸਾਡੀਆਂ ਸਲਾਮਾਂ ਉਹ ਸੁਣਦੇ ਨੇ ਫਿਰ ਸੁਣ ਕੇ ਜਵਾਬ ਦਿੰਦੇ ਨੇ ਸੁਣਨ ਦੀ ਤਾਕਤ ਕੌਣ ਰੱਖਦਾ ਹੈ
ਸਮਝਣ ਦੀ ਅੱਗੋਂ ਬੋਲਣ ਦੀ। ਤੁਸੀਂ ਸਿਆਣੇ ਹੋ, ਮੈਂ ਬਸ ਬੋਲੀ ਜਾਣਾ, ਤੁਸੀਂ ਜ਼ਰਾ ਗੌਰ ਕਰਨੀ ਹੈ। ਫਿਰ ਹੋਰ ਕਈ ਐਸੇ ਮਾਮਲਾਤ ਨੇ ਅਜਰ ਅਜਰ ਦਾ ਔਰ ਯਾਨੀ ਜਜ਼ਾ ਔਰ ਸਜ਼ਾ ਦਾ ਤਾਲੁਕ ਹਮੇਸ਼ਾ ਜ਼ਿੰਦਾ ਨਾਲ ਵਾਬਸਤਾ ਹੈ। ਅਗਰ ਕਬਰ ਵਾਲਾ ਅੱਛਾ ਸੀ, ਉਲਮਾਏ ਦੀਨ ਦੇ ਫਰਮਾਨ ਦੇ ਮੁਤਾਬਕ, ਪਿਆਰੇ ਆਕਾ ਦੇ ਫਰਮਾਨ ਦੇ ਮੁਤਾਬਕ, ਕਬਰ ਦੇ ਵਿੱਚ ਜੰਨਤ ਵਿੱਚੋਂ ਬਾਰੀ ਖੁੱਲ੍ਹ ਜਾਂਦੀ ਹੈ ਤਾਂ ਕਬਰ ਵਾਲਾ ਮੌਜਾਂ ਲੈਂਦਾ, ਠੰਡੀ ਹਵਾ ਜਦੋਂ ਜੰਨਤ ਵਿੱਚੋਂ ਆਉਂਦੀ ਹੈ, ਉਹ ਜਿਹੜਾ ਕਬਰ ਵਾਲਾ ਕਬਰ ਦੇ ਅੰਦਰ ਮੌਜਾਂ ਲੈਂਦਾ ਠੰਡੀ ਹਵਾ ਦੀਆਂ, ਉਹ ਆਖਰ ਉੱਥੇ ਹੈ ਨਾ ਕਿ ਜਿਹੜਾ ਮੌਜਾਂ ਲੈਣ ਵਾਲਾ, ਯਾਨੀ ਮਹਿਸੂਸ ਕਰਨ ਵਾਲਾ ਬੈਠਾ ਹੈ ਨਾ, ਜਿਹੜਾ ਠੰਡਕ ਨੂੰ ਮਹਿਸੂਸ ਕਰਦਾ। ਅਗਰ ਬੁਰਾ ਹੀ ਸੀ ਤਾਂ ਜਦੋਂ ਦੋਜ਼ਖ ਦੇ ਵਿੱਚੋਂ ਗਰਮ ਹਵਾ ਆਈ ਕਬਰ ਦੇ ਅੰਦਰ, ਉਹਨੇ ਚੀਖੋ ਪੁਕਾਰ ਕੀਤੀ, ਪਰੇਸ਼ਾਨ ਹੋਇਆ, ਉੱਥੇ ਵੀ ਇਹ ਸਾਰਾ ਕੁਛ ਹੈ ਨਾ ਮਹਿਸੂਸ ਕਰਨ ਵਾਲਾ, ਜਿਹੜਾ ਗਰਮ ਹਵਾ ਨੂੰ ਮਹਿਸੂਸ ਕਰਦਾ। ਮਤਲਬ ਇਹ ਹੈ ਕਿ ਜਜ਼ਾ ਔਰ ਸਜ਼ਾ ਦਾ ਤਾਲੁਕ ਜਿਹੜਾ ਨਾ ਹਮੇਸ਼ਾ ਉਹਦੇ ਨਾਲ ਵਾਬਸਤਾ ਰਹਿੰਦਾ ਜਿਹੜਾ ਮੌਜੂਦ ਹੋਵੇ। ਇਹ ਫਿਰ ਇੱਕ ਸਿਸਟਮ ਹੈ, ਬੜੀਆਂ ਸਾਰੀਆਂ ਐਸੀਆਂ ਯਾਨੀ ਸਾਨੂੰ ਵੀ ਬੇਸ਼ੁਮਾਰ ਇਸ ਵਕਤ ਮਖਲੂਕਾਂ ਨਜ਼ਰ ਨਹੀਂ ਆ ਰਹੀਆਂ ਕਿ ਰਾਵਣ ਕਾਤਬੀਨ ਫਰਿਸ਼ਤੇ ਹੀ ਨੇ ਮਸਲਣ, ਸਾਡੇ ਦਾਏ ਬਾਏ ਰਹਿੰਦੇ ਨੇ, ਸਾਨੂੰ ਨਜ਼ਰ ਨਹੀਂ ਆਉਂਦੇ। ਅਤੇ ਅਗਰ ਨਜ਼ਰ ਨਹੀਂ ਆਉਂਦੇ ਤਾਂ ਫਿਰ ਇਹਦਾ ਮਤਲਬ ਅਸੀਂ ਜ਼ਿੰਦਾ ਹੋ ਕੇ ਵੀ ਮੁਰਦਾ ਵਾਂ, ਕਿ ਸਾਨੂੰ ਸਾਡੇ ਦਾਏ ਬਾਏ ਹਰ ਵਕਤ ਜਦੋਂ ਦੇ ਅਸੀਂ ਪੈਦਾ ਹੋਏ ਹਾਂ ਸਾਨੂੰ ਨਜ਼ਰ ਨਹੀਂ ਆ ਰਹੇ ਕਿ ਰਾਵਣ ਕਾਤਬੀਨ ਸਾਡੇ ਪੈਰਾਂ ਥੱਲੇ ਇਸ ਵਕਤ ਵੀ ਪਰ ਵਿਛਾ ਕੇ ਬੈਠੇ ਨੇ, ਆਸਮਾਨ ਤੋਂ ਬੇਸ਼ੁਮਾਰ ਫਰਿਸ਼ਤੇ ਆਏ ਹੋਏ ਜਿਹੜੇ ਸਾਨੂੰ ਨਜ਼ਰ ਨਹੀਂ ਆ ਰਹੇ। ਯਾਨੀ ਬਹੁਤ ਜ਼ਿਆਦਾ ਐਸੀਆਂ ਮਖਲੂਕਾਂ ਨੇ ਜਿਹੜੀਆਂ ਸਾਨੂੰ ਨਜ਼ਰ ਨਹੀਂ ਵੀ ਆਉਂਦੀਆਂ, ਅਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮਰੇ ਹਾਂ ਅਤੇ ਤਾਂ ਸਾਨੂੰ ਨਜ਼ਰ ਨਹੀਂ ਆਉਂਦੀਆਂ, ਹੈ ਅਸੀਂ ਜ਼ਿੰਦਾ ਹੀ ਹਾਂ। ਇਹ ਅੱਲਾਹ ਪਾਕ ਦਾ ਸਿਸਟਮ ਹੈ, ਸਮਝਣ ਦੀ ਤੌਫੀਕ ਹੋਣੀ ਚਾਹੀਦੀ ਹੈ। ਮੈਂ ਕੁਰਾਨੋ ਸੁਨਤ ਦਾ ਖੁਲਾਸਾ ਤਿੰਨਾਂ ਜੁਮਲਿਆਂ 'ਚ ਤੁਹਾਡੀ ਨਜ਼ਰ ਕਰਨਾ। ਉਂਝ ਤਾਂ ਪਾਕ ਕਲਾਮ ਦੀ ਇੱਕ ਜ਼ੇਰ ਜ਼ਬਰ ਦੀ ਜਿਹੜੀ ਤਫਸੀਰ ਹੈ, ਜ਼ਿੰਦਗੀਆਂ ਗੁਜ਼ਰ ਸਕਦੀਆਂ ਨੇ, ਤਫਸੀਰ ਬਿਆਨ ਨਹੀਂ ਹੋ ਸਕਦੀ, ਸ਼ਾਨ ਬਿਆਨ ਨਹੀਂ ਹੋ ਸਕਦੀ। ਮੌਲਾ ਅਲੀ ਅਲੈਹਿਸ ਸਲਾਮ ਦੇ ਫਰਮਾਨ ਦੇ ਮੁਤਾਬਕ ਕੁਰਾਨੋ ਸੁਨਤ ਦਾ ਜਿਹੜਾ ਖੁਲਾਸਾ ਤਿੰਨਾਂ ਜੁਮਲਿਆਂ 'ਚ ਕਿ ਪੂਰਾ ਕੁਰਾਨ ਕੀ ਕਹਿਣਾ ਚਾਹ ਰਿਹਾ, ਪੂਰੇ ਕੁਰਾਨ ਦਾ ਮਕਸਦ ਕੀ ਹੈ। ਸਰਕਾਰ ਫਰਮਾਉਂਦੇ ਨੇ ਕਿ ਪਹਿਲਾ ਜੁਮਲਾ ਇਹ ਹੈ, ਪਹਿਲਾ ਨੁਕਤਾ ਇਹ ਹੈ ਕਿ ਅੱਲਾਹ ਕਰੀਮ ਦੀ ਇਬਾਦਤ ਕਰੀਏ, ਕੁਰਾਨ ਇਹ ਕਹਿਣਾ ਚਾਹ ਰਿਹਾ। ਦੂਸਰਾ ਜੁਮਲਾ ਹੈ ਕਿ ਪਿਆਰੇ ਨਬੀ ਕਰੀਮ ਸੱਲ ਅਲੈਹਿ ਵਸਲਮ ਦੀ ਅਤਾਇਤ ਕਰੀਏ। ਤੀਸਰਾ ਜੁਮਲਾ ਹੈ ਕਿ ਮਖਲੂਕ ਏ ਖੁਦਾ ਨਾਲ ਪਿਆਰ ਕਰੀਏ। ਇਹ ਕੁਰਾਨੋ ਸੁਨਤ ਦਾ ਖੁਲਾਸਾ ਹੈ। ਬਿਸਮਿਲ੍ਲਾ ਅਜ਼ਲ ਤੋਂ ਅਬਦ ਤੱਕ ਅਗਰ ਅਸੀਂ ਮੁਸ਼ਕਲਾਂ ਤੋਂ ਬਚਣਾ ਚਾਹੁੰਦੇ ਹਾਂ, ਵੇਖੋ ਨਾ ਕਬਰ ਦੇ ਅੰਦਰ ਵੀ ਅਗਰ ਸਾਨੂੰ ਕੋਈ ਮੁਸ਼ਕਲ ਪੇਸ਼ ਆਈ ਉਸ ਦਾ ਵੀ ਹੱਲ, ਹਸ਼ਰ ਦੇ ਅੰਦਰ ਅਗਰ ਕੋਈ ਮੁਸ਼ਕਲ ਪੇਸ਼ ਆਈ ਉਸ ਦਾ ਵੀ ਹੱਲ, ਇਸ ਜ਼ਿੰਦਗੀ ਦੇ ਅੰਦਰ ਬੇਸ਼ੁਮਾਰ ਮੁਸ਼ਕਲਾਂ ਨੇ ਸਾਡੇ ਵਾਸਤੇ, ਇਹਨਾਂ ਦਾ ਵੀ ਹੱਲ। ਅਜ਼ਲ ਤੋਂ ਅਬਦ ਤੱਕ ਜਿਤਨੀਆਂ ਮੁਸ਼ਕਲਾਂ ਹਨ ਸਾਰੀਆਂ ਮੁਸ਼ਕਲਾਂ ਦਾ ਹੱਲ ਇੱਕ ਨੁਸਖੇ ਦੇ ਅੰਦਰ ਅਰਜ਼ ਕਰਨਾ। ਸਭ ਤੋਂ ਪਹਿਲੀ ਜੜੀ ਹੈ ਤੌਬਾ ਕੀ ਮਿਸਰੀ। ਤੌਬਾ ਇੱਕ ਐਸੀ ਚੀਜ਼ ਹੈ ਮੇਰੇ ਬਜ਼ੁਰਗੋ ਦੋਸਤੋ, ਹਜ਼ਾਰਾਂ ਸਵਾਂ ਸਾਲਾਂ ਦੇ ਗੁਨਾਹਾਂ ਨੂੰ ਮੁਆਫ਼ ਕਰ ਦਿੰਦੀ ਹੈ। ਤਾਂ ਜਦੋਂ ਸੱਚੇ ਦਿਲੋਂ ਅਸੀਂ ਤੌਬਾ ਕਰਦੇ ਹਾਂ, ਮੁਆਫ਼ੀ ਮਿਲ ਜਾਂਦੀ ਹੈ, ਸਾਡੇ ਲਈ ਆਸਾਨੀਆਂ ਪੈਦਾ ਹੋ ਜਾਂਦੀਆਂ ਨੇ। ਤਵੱਜੋ, ਤੌਬਾ ਕੀ ਮਿਸਰੀ, ਤੌਹੀਦ ਕੇ ਪੱਤੇ, ਸੱਚ ਕੇ ਫਲ, ਦਿਆਨਤਦਾਰੀ ਕੇ ਫੂਲ, ਪਾਰਸ਼ਾਹੀ ਕਾ ਅਰਕ, ਫਰਜ਼ ਕਾਸ਼ਤ, ਜ਼ਿਕਰ ਕੀ ਹਰੀੜ, ਇਨ ਸਭ ਚੀਜ਼ੋਂ ਕੋ ਮਿਲਾ ਕਰ ਸ਼ਰੀਅਤ ਕੀ ਉਖਲੀ ਮੇਂ ਡਾਲ ਲੇ, ਤਰੀਕਤ ਕੇ ਡੰਡੇ ਸੇ ਖੂਬ ਬਰੀ ਕਰ ਲੇ, ਜਬ ਯਹ ਖੂਬ ਬਰੀਕ ਹੋ ਜਾਏ ਤੋ ਇਸਕੋ ਹਕੀਕਤ ਕੀ ਛਲਨੀ ਮੇਂ ਛਾਣ ਲੇ, ਹਕੀਕਤ ਕੀ ਛਲਨੀ ਮੇਂ ਛਾਣ ਕਰ ਇਸਕੋ ਮਾਰਫਤ ਕੀ ਹਾਂਡੀ ਮੇਂ ਡਾਲ ਲੇ, ਮਾਰਫਤ ਕੀ ਹਾਂਡੀ ਮੇਂ ਡਾਲ ਕਰ ਇਸਕੋ ਮੁਹੱਬਤ ਕੇ ਚੂਲ੍ਹੇ ਪਰ ਰੱਖੇ, ਔਰ ਇਸਕੇ ਨੀਚੇ ਇਸ਼ਕ ਇਲਾਹੀ ਕੀ ਆਗ ਜਲਾਏ, ਜਬ ਯਹ ਖੂਬ ਪੱਕ ਜਾਏ ਤੋ ਇਸਕੋ ਸਾਦਗੀ ਕੀ ਬੋਤਲੋਂ ਮੇਂ ਭਰ ਲੇ, ਬਿਲਾ ਨਾਗਾ ਏਕ ਤੋਲਾ ਇਨਸਾਫ ਕੇ ਚਮਚੇ ਕੇ ਸਾਥ, ਰਹਿਮ ਦਿਲੀ ਕੀ ਗੁਲਕੰਦ ਕੇ ਸਾਥ ਨੋਸ਼ ਫਰਮਾਏ,
ਪਰਹੇਜ਼ ਤਕੱਬਰ ਕੀ ਮੂਲੀ, ਸ਼ਿਰਕ ਕਾ ਪਿਆਜ, ਗੁੱਸੇ ਕੀ ਮਿਰਚ, ਹਸਦ ਕੀ ਆਗ, ਲਾਲਚ ਕੀ ਮਿਠਾਸ, ਬਹੰਕਾਰ ਕੀ ਸ਼ਰਾਬ ਕੇ ਨਜ਼ਦੀਕ ਨਾ ਜਾਏ। ਖੁਰਾਕ ਹੁਬੁਲ ਵਤਨੀ ਕੀ ਖਿਚੜੀ, ਨੇਕ ਨੀਤੀ ਕਾ ਦੂਧ, ਇਤਫਾਕ ਕਾ ਰੇਸ਼ਮ, ਨੁਸਖਾ ਮੁਕੰਮਲ। ਵਾਖਰੁ ਦਾਵਾਹੁਮ ਅਨਿਲ ਹਮਦੁਲਿਲਾਹ ਰੱਬਿਲ ਆਲਮੀਨ।